ਤੇ ਬੱਚਿਆਂ ਨੂੰ ਆਇਲਸ ਦੀ ਜ਼ਰੂਰਤ ਪੈ ਰਹੀ ਹੈ ਤੇ ਇਸ ਵਕਤ ਸਾਰੇ ਇੰਸਟੀਚਿਊਟ ਬੰਦ ਨੇ ਤੇ ਵਿਦੇਸ਼ ਜਾਣ ਦਾ ਸੁਪਨਾ ਕਿਤੇ ਖੱਟਾ ਹੁੰਦਾ ਜਾ ਰਿਹਾ ਹੈ। ਲੇਕਿਨ ਹੁਣ 2550 ਰੁਪਏ ਦੇ ਵਿੱਚ ਤੁਸੀਂ ਆਨਲਾਈਨ ਕੋਚਿੰਗ ਲੈ ਸਕਦੇ ਹੋ। ਜੀ ਹਾਂ, ਇਹ ਸੱਚ ਹੈ। ਇਹ ਨਵੇਕਲੀ ਪਹਿਲ ਕੀਤੀ ਹੈ ਡਾਕਟਰ ਰੋਮਾ ਮੰਗਲਾਨੀ, ਜੋ ਕਿ ਅੰਮ੍ਰਿਤਸਰ ਦੇ ਵਿੱਚ ਆਪਣਾ ਇੰਸਟੀਚਿਊਟ ਚਲਾਉਂਦੇ ਨੇ। ਲੇਕਿਨ ਸਟੂਡੈਂਟ ਦੇ ਭਵਿੱਖ ਨੂੰ ਵੇਖਦੇ ਹੋਏ ਉਹਨਾਂ ਨੇ ਇੱਕ ਵੱਡਾ ਫੈਸਲਾ ਲਿੱਤਾ ਤੇ ਇੱਕ ਵੱਡੀ ਸ਼ੁਰੂਆਤ ਕੀਤੀ ਹੈ। ਕੀ ਹੈ ਦੀ ਡਿਟੇਲ, ਸਾਡੇ ਨਾਲ ਡਾਕਟਰ ਰੋਮਾ ਮੰਗਲਾਨੀ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਜੀ, ਤੇ ਕੀ ਇੱਕ ਨਵੇਕਲੀ ਪਹਿਲ ਹੈ ਜਿਹੜੀ ਤੁਹਾਡੇ ਵੱਲੋਂ ਕੀਤੀ ਗਈ ਹੈ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਕਈ ਤਰ੍ਹਾਂ ਦੀਆਂ ਕਿਤਾਬਾਂ ਚੱਲਦੀਆਂ ਨੇ, ਲੇਕਿਨ ਤੁਸੀਂ ਲਾਈਵ ਕੋਚਿੰਗ 'ਚ ਆ ਰਹੇ ਹੋ। ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਹੈ ਕਿ ਕਲਾਸ ਲਾਈਵ ਹੋਏਗੀ, ਕੋਚਿੰਗ ਹੋਏਗੀ, ਕਿਉਂਕਿ ਸਕੂਲ ਦੀ ਹੋ ਰਹੀ ਸੀ, ਲੇਕਿਨ ਆਇਲਸ ਕੋਚਿੰਗ ਕਿਸ ਤਰ੍ਹਾਂ ਲਾਈਵ ਹੋਏਗੀ ਅਸੀਂ ਚਾਹਾਂਗੇ ਤੁਸੀਂ ਵਿਸਤਾਰਪੂਰਵਕ ਦੱਸੋ, ਤਾਂ ਕਿ ਜਿਹੜੇ ਨੌਜਵਾਨ ਜਿਹੜੇ ਜਾਣਾ ਚਾਹੁੰਦੇ ਨੇ, ਅਕਸਰ ਉਹਨਾਂ ਨੂੰ ਇੰਤਜ਼ਾਰ ਹੈ, ਉਹ ਜਾਣ ਸਕਣ। ਸਰ ਇਹਦੇ ਵਿੱਚ ਮੇਰੀ ਲਾਈਵ ਕੋਚਿੰਗਸ ਹੈਗੀਆਂ, ਲਾਈਵ ਕਲਾਸਿਸ ਹੈਗੀਆਂ। ਮੇਰੀ ਕਲਾਸ ਔਰ ਲਾਈਵ ਕੋਚਿੰਗ ਦੇ ਵਿੱਚ ਤੁਹਾਨੂੰ ਕੋਈ ਫਰਕ ਨਜ਼ਰ ਨਹੀਂ ਆਣਾ। ਜਿਹੜੇ ਬੱਚੇ ਮੇਰੇ ਕੋਲ ਇੰਸਟੀਟਿਊਟ ਆ ਕੇ ਪੜ੍ਹਦੇ ਆ ਔਰ ਜਿਹੜੇ ਇਹ ਲਾਈਵ ਕਲਾਸਿਸ 'ਚ ਪੜ੍ਹਨਗੇ, ਇਹਦੇ 'ਚ ਕੋਈ ਫਰਕ ਨਹੀਂ ਲੱਗੇਗਾ ਉਹਨਾਂ ਨੂੰ। ਮੈਂ ਇਹਦੇ ਵਿੱਚ ਆਪਣੀ ਸਾਰਾ ਸਟੱਡੀ ਮਟੀਰੀਅਲ ਦਿੱਤਾ ਹੈ, ਮੇਰੀਆਂ ਵੀਡੀਓਜ਼ ਹੈ, ਜਿੱਦਾਂ ਮੈਂ ਕਲਾਸ 'ਚ ਪੜ੍ਹਾਉਂਦੀ ਹਾਂ ਉਹੀ ਵੀਡੀਓਜ਼ ਮੈਂ ਇਹਨਾਂ ਦੇ ਵਿੱਚ ਰਿਕਾਰਡ ਕਰਕੇ ਪਾਤੀਆਂ ਹੈ। ਇਹ ਸਟੱਡੀ ਮਟੀਰੀਅਲ ਖਾਲੀ ਮਟੀਰੀਅਲ ਨਹੀਂ ਰਹਿ ਜਾਣਾ, ਹਰ ਰੋਜ਼ ਮੇਰੀ ਕਲਾਸ ਹੋਣੀ ਹੈ। ਇਹ ਕਲਾਸ ਜਿਹੜੀ ਹੈਗੀ ਹੈ, ਬੱਚਿਆਂ ਦੀਆਂ ਡਿਫਿਕਲਟੀਜ਼ ਵੀ ਹੋਣਗੀਆਂ ਔਰ ਮੇਰੇ ਲੈਕਚਰਸ ਵੀ ਹੋਣਗੇ, ਮੇਰੇ ਟਿਪਸ ਵੀ ਨਾਲ ਹੋਣਗੇ, ਸਾਡੀ ਫੈਕਲਟੀ ਵੀ ਨਾਲ ਜੁੜੇਗੀ। ਇਹਦੇ ਵਿੱਚ ਬੱਚਾ ਜਿਹੜਾ ਹੈਗਾ ਬਿਲਕੁਲ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰੇਗਾ। ਉਹਨੂੰ ਇਹ ਨਹੀਂ ਲੱਗੇਗਾ ਕਿ ਮੈਂ ਕੋਈ ਆਨਲਾਈਨ ਕੋਰਸ ਲੈ ਕੇ ਤੇ ਚੁੱਪ ਕਰਕੇ ਘਰ ਬੈਠ ਗਿਆ, ਮੈਂ ਪੜ੍ਹਾਂ ਕਿਸ ਤਰ੍ਹਾਂ। ਮੇਰਾ ਇੱਕ ਸਵਾਲ ਮੈਂ ਲੈਣਾ ਚਾਹਾਂਗਾ ਇੱਥੇ, ਸਭ ਤੋਂ ਜ਼ਰੂਰੀ ਹੈ, ਕਿਉਂਕਿ ਆਇਲਸ ਦੇ 4 ਮੋਡਿਊਲ ਹੁੰਦੇ ਨੇ, ਉਹਨਾਂ ਨੂੰ ਤੁਸੀਂ ਵਿਸਤਾਰਪੂਰਵਕ ਦੱਸੋ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਪੜ੍ਹਾਓਗੇ, ਕਿਉਂਕਿ ਸਵਾਲ ਹੈ ਪੈਦਾ ਹੁੰਦਾ ਇਕੱਲੀ ਕਲਾਸ ਦੇ ਨਾਲ ਬੱਚਾ ਨਹੀਂ ਸਮਝ ਪਾਉਂਦਾ। ਚਾਰੋਂ ਮੋਡਿਊਲ ਕਿਸ ਤਰ੍ਹਾਂ ਤੁਸੀਂ ਸਮਝਾਓਗੇ ਸਾਰੇ? ਸਰ ਇਹ ਜਿਹੜੇ ਚਾਰੋਂ ਮੋਡਿਊਲ ਹੈ ਇਹਨਾਂ ਦਾ ਮੈਂ ਸਟੱਡੀ ਮਟੀਰੀਅਲ ਇਹਦੇ ਵਿੱਚ ਦਿੱਤਾ ਹੈ ਔਰ ਇਹ ਮਟੀਰੀਅਲ ਬਹੁਤ ਹੀ ਰੀਜ਼ਨੇਬਲ ਹੈ। ਜਿਸ ਤਰ੍ਹਾਂ ਸਰ ਨੇ ਤੁਹਾਨੂੰ ਦੱਸਿਆ 2550 ਰੁਪਏ ਦੇ ਵਿੱਚ ਇਹ ਮਟੀਰੀਅਲ ਹੈ। 2 ਮਹੀਨੇ ਦਾ ਇਹਦੇ ਵਿੱਚ ਪੂਰਾ ਦਾ ਪੂਰਾ ਸਿਲੇਬਸ ਡਿਫਾਈਨ ਕਰਕੇ ਦਿੱਤਾ ਹੈ। ਐਕਸਪੈਕਟਡ ਟੌਪਿਕਸ ਹੈ, ਪ੍ਰੀਵੀਅਸ 7 ਇਅਰਸ ਦੇ ਪੇਪਰਸ ਪਾਏ ਹੈ, ਸਟੱਡੀ ਮਟੀਰੀਅਲ ਹੈ, ਮੌਕ ਟੈਸਟ ਹੈ। ਲੇਕਿਨ ਇਹ ਸਾਰਾ ਵੇਸਟ ਹੈ ਅਗਰ ਮੈਂ ਪੜ੍ਹਾਵਾਂਗੀ ਨਹੀਂ। ਇਹ ਸਾਰੀ ਚੀਜ਼ਾਂ ਨੂੰ ਮੈਂ ਡੇ ਵਾਈਜ਼ ਡਿਫਾਈਨ ਕਰਤਾ ਹੈ ਔਰ ਇਹਨਾਂ ਦੀ ਕਲਾਸਿਸ ਹਰ ਰੋਜ਼ ਲਾਈਵ ਚੱਲਣੀ ਹੈ। ਬੱਚਾ ਆਪਣੀ ਡਿਫਿਕਲਟੀ ਲਏਗਾ ਔਰ ਉਹ ਡਿਫਿਕਲਟੀਜ਼ ਅਸੀਂ ਕਲੀਅਰ ਕਰਾਂਗੇ। ਸਕੂਲ ਦੇ ਵਿੱਚ ਵੀ ਜਿਸ ਤਰ੍ਹਾਂ ਹੁੰਦਾ ਹੈ, ਇਹ ਸਕੂਲ ਤੋਂ ਵੀ ਇੱਕ ਬੈਟਰ ਪ੍ਰੋਸੀਜਰ ਹੈ। ਸਰ ਨੇ ਪੁੱਛਿਆ 4 ਮੋਡਿਊਲਸ। ਰੀਡਿੰਗ ਇੱਕ ਐਸਾ ਮੋਡਿਊਲ ਹੈ ਜਿਹਦੇ ਵਿੱਚ ਬੱਚੇ ਨੂੰ ਬੜੀ ਡਿਫਿਕਲਟੀ ਆਉਂਦੀ ਹੈ। ਇਹ ਮੋਡਿਊਲ ਦੇ ਵਿੱਚ ਸਾਡੇ ਕੋਲ ਬਹੁਤ ਤਰੀਕੇ ਹੈਗੇ ਹੈ। ਰੀਡਿੰਗਸ ਕਰਨ ਤੋਂ ਬਾਅਦ ਮੈਂ ਰੀਡਿੰਗ ਦੇ ਅਨਾਲਿਸਿਸ ਕਰਾਣੇ ਹੈ। ਲਾਈਵ ਲੈਕਚਰਸ ਜਿਹੜੇ ਸਾਡੇ ਰੋਜ਼ ਲਾਈਵ ਕਲਾਸਿਸ ਹੈਗੀਆਂ, ਸਾਡੇ ਰੀਡਿੰਗ ਅਨਾਲਿਸਿਸ, ਲਿਸਨਿੰਗ ਅਨਾਲਿਸਿਸ, ਰਾਈਟਿੰਗ ਟਾਸਕ 1 2 ਮੈਂ ਸਾਰਾ ਕਰਾਉਣਾ ਹੈ ਤੁਹਾਨੂੰ। ਔਰ ਸਪੀਕਿੰਗ ਦੇ ਕਿਊ ਕਟਸ ਕਿੱਦਾਂ ਬਣਦੇ ਉਹ ਵੀ ਦਿਖਾਣੇ ਹੈ। ਤੁਸੀਂ ਇਹ ਦੇਖੋ ਕਿ ਮੈਂ ਆਪਣੀ YouTube 'ਚ ਅਗਰ 5 ਮਿੰਟ 'ਚ ਤੁਹਾਨੂੰ ਇੰਨਾ ਕਰਾ ਦਿੰਦੀ ਹਾਂ, ਇਹ ਤਾਂ ਲਾਈਵ ਕਲਾਸ ਕਾਫੀ ਲੰਬੀ ਚੱਲਣੀ ਹੈ। ਤੁਹਾਡੀ ਡਿਫਿਕਲਟੀਜ਼ ਦੇ ਉੱਤੇ ਡਿਪੈਂਡ ਕਰਨੀ ਹੈ ਔਰ ਹਰ ਰੋਜ਼ ਇਹਦਾ ਸੈਸ਼ਨ ਹੁੰਦਾ ਹੈ। ਤੇ ਮੇਰਾ ਖਿਆਲ ਇਹਦੇ ਵਿੱਚ ਕਿਸੇ ਮੋਡਿਊਲ 'ਚ ਬੱਚੇ ਨੂੰ ਕੋਈ ਡਿਫਿਕਲਟੀ ਨਹੀਂ ਆਏਗੀ ਔਰ ਉਹ ਇੱਕ ਮਟੀਰੀਅਲ ਨੂੰ ਬਾਰ-ਬਾਰ ਪੜ੍ਹ ਸਕਦਾ ਹੈ, ਦੇਖ ਸਕਦਾ ਹੈ। ਕਿੰਨੇ ਦੇਰ ਵਾਸਤੇ ਉਹ ਲਾਈਵ ਕੋਚਿੰਗ ਜਿਹੜੀ ਲੈ ਸਕਦਾ ਹੈ, ਉਹਦਾ ਟਾਈਮ ਪੀਰੀਅਡ ਕਿੰਨਾ ਕੁ ਹੋਏਗਾ? ਸਰ ਲਾਈਵ ਕੋਚਿੰਗ ਤੇ ਜਦ ਤੱਕ ਉਹਦੇ ਕੋਲ ਕੋਰਸ ਉਹ ਮੇਰੀ ਲਈ ਜਾਏਗਾ। 1 ਸਾਲ ਦੀ ਵੈਲਿਡਿਟੀ ਦਿੱਤੀ ਹੈ। ਵੈਸੇ ਤਾਂ ਬੱਚਾ 2 ਮਹੀਨੇ 'ਚ ਕਲੀਅਰ ਕਰ ਜਾਂਦਾ ਹੈ। ਅਗਰ ਉਹਨੂੰ ਕੋਈ ਡਿਫਿਕਲਟੀ ਆਉਂਦੀ ਹੈ ਤਾਂ ਉਹ 3 ਮਹੀਨੇ ਵੀ ਲਗਾ ਲੇ, ਬਟ ਅਸੀਂ ਵੈਲਿਡਿਟੀ 1 ਸਾਲ ਦੀ ਰੱਖੀ ਹੈ ਤਾਂ ਕਿ ਬੱਚਾ ਅਗਰ ਟਾਈਮ ਵੀ ਲਗਾ ਲਏ ਤਾਂ ਉਹਨੂੰ ਬਾਰ-ਬਾਰ ਪੇ ਨਾ ਕਰਨਾ ਪਏ। ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਇਹ ਗੱਲ ਆ ਕਿ ਲਾਈਵ ਕੋਚਿੰਗ ਦਿੱਤੀ ਜਾਵੇ ਆਇਲਸ ਦੀ? ਕਿਉਂਕਿ ਆਇਲਸ ਦੇ ਨਾਂ 'ਤੇ ਬਹੁਤ ਗੁੰਮਰਾਹਪੂਰਨ ਪ੍ਰਚਾਰ ਵੀ ਜਿਹੜਾ ਹੁੰਦਾ ਹੈ, ਕਈ ਬੱਚੇ ਗੁੰਮਰਾਹ ਵੀ ਹੁੰਦੇ, ਅਕਸਰ ਵੇਖਣ ਨੂੰ ਮਿਲਦਾ ਹੈ ਕਿ ਬੱਚੇ ਭਟਕ ਜਾਂਦੇ ਨੇ। ਪਰ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਗੱਲ ਆਈ ਕਿ ਤੁਸੀਂ ਇਹਨੂੰ ਸਟਾਰਟ ਕਰ ਸਕੋ? ਸਰ ਮੇਰੇ ਦਿਮਾਗ 'ਚ ਇਸ ਤਰ੍ਹਾਂ ਹੈ ਕਿਉਂਕਿ ਬੱਚੇ ਬਹੁਤ ਪਰੇਸ਼ਾਨ ਹੋ ਰਹੇ ਔਰ ਫੋਨਸ ਬਹੁਤ ਆ ਰਹੇ ਹੈ ਕਿ ਮੈਮ ਕਿਸੇ ਤਰੀਕੇ ਸਾਡੀ ਕਲਾਸਿਸ ਲੈ ਲਓ। ਹੁਣ ਉਹ ਕਲਾਸ ਲੈਣ ਦਾ ਸਭ ਤੋਂ ਅੱਛਾ ਤਰੀਕਾ ਮੈਨੂੰ ਟੈਕਨੋਲੋਜੀ ਲੱਗਾ ਔਰ ਟੈਕਨੋਲੋਜੀ ਦੇ ਨਾਲ ਇਹ ਕਲਾਸ ਬਹੁਤ ਇਫੈਕਟਿਵ ਹੋ ਗਈ ਹੈ। ਮੇਰਾ ਖਿਆਲ ਬੱਚਿਆਂ ਨੂੰ ਇਹਦੇ ਤੋਂ ਜ਼ਿਆਦਾ ਕਿਸੇ ਚੀਜ਼ 'ਚ ਬੈਨੀਫਿਟ ਨਹੀਂ ਹੋਏਗਾ। ਇਹ ਇੱਕ ਕੋਚਿੰਗ ਐਸੀ ਕੋਚਿੰਗ ਹੈ, ਲਾਈਵ ਕੋਚਿੰਗ, ਉਹਨਾਂ ਨੂੰ ਫੀਲ ਹੀ ਨਹੀਂ ਹੋਏਗਾ ਕਿ ਉਹ ਕਲਾਸ 'ਚ ਬੈਠੇ ਹੈ ਜਾਂ ਘਰ ਬੈਠੇ ਹੈ, ਕਿਉਂਕਿ ਮਟੀਰੀਅਲ ਉਹਨਾਂ ਦੇ ਕੋਲ ਹੈ। ਪੜ੍ਹਾ ਮੈਂ ਰਹੀ ਹਾਂ ਜਾਂ ਮੇਰੀ ਫੈਕਲਟੀ ਪੜ੍ਹਾ ਰਹੀ ਹੈ। ਕੋਈ ਵੀ ਦਿਨ ਐਸਾ ਨਹੀਂ ਜਾ ਰਿਹਾ ਜਦੋਂ ਉਹਨਾਂ ਦੀ ਕਲਾਸਿਸ ਨਹੀਂ ਹੋ ਰਹੀਆਂ। ਫਿਰ ਬੱਚਾ ਇੱਕ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਕਾਪੀ ਪੈਨਸਿਲ ਦੇ ਉੱਤੇ ਜੋ ਹੋਮਵਰਕ ਦੇ ਰਹੀ ਹੈ ਉਹ ਕਰ ਰਿਹਾ, ਉਹਦੀ ਡਿਸਕਸ਼ਨਸ ਅਗਲੇ ਦਿਨ ਹੋ ਰਹੀ ਹੈ ਤੇ ਬੱਚਾ ਮਹਿਸੂਸ ਨਹੀਂ ਕਰ ਰਿਹਾ। ਮੇਰੇ ਨਾਲ ਤੇ ਬਹੁਤ ਬੱਚੇ ਜੁੜ ਚੁੱਕੇ ਹੈ ਔਰ ਬਹੁਤ ਖੁਸ਼ ਹੋ ਰਹੇ ਹੈ ਕਿ ਮੈਮ ਵੀ ਆਰ ਵੈਰੀ ਹੈਪੀ। ਇੰਨਾ ਰੀਜ਼ਨੇਬਲ ਕੋਰਸ, 1 ਈਅਰ ਵੈਲਿਡਿਟੀ, 2 ਮੰਥਸ ਦਾ ਪੂਰਾ ਸਿਲੇਬਸ ਔਰ ਇਹੋ ਜਿਹੀ ਕੋਚਿੰਗਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਲਾਈਵ ਮਿਲ ਨਹੀਂ ਰਹੀਆਂ ਕਿਤੇ ਵੀ। ਕੀ ਔਖਾ ਹੈ? ਨਹੀਂ ਸਰ, ਕਲਾਸ ਔਖੀ ਹੈ ਕਿ ਆਨਲਾਈਨ ਕੋਚਿੰਗ ਔਖੀ ਹੈ?
ਨਹੀਂ ਸਰ, ਆਨਲਾਈਨ ਕੋਚਿੰਗ ਬਿਲਕੁਲ ਔਖੀ ਨਹੀਂ ਹੈ। ਜਿਹੜਾ ਬੱਚਾ WhatsApp ਚਲਾਉਂਦਾ ਹੈ, Facebook ਚਲਾਉਂਦਾ ਹੈ, ਉਹ ਕੋਚਿੰਗ ਵੀ ਚਲਾ ਸਕਦਾ ਹੈ। ਉਹ ਇਹ ਕੋਚਿੰਗ ਨੂੰ ਲੈ ਸਕਦਾ ਹੈ, ਆਰਾਮ ਨਾਲ ਇਹ ਕੋਚਿੰਗ ਪੜ੍ਹ ਸਕਦਾ ਹੈ। ਆਰਾਮ ਨਾਲ ਘਰ ਬੈਠੇ ਆਪਣੇ ਉਹ ਸਾਰੀਆਂ ਐਪਸ ਇੰਨੀਆਂ ਫੇਵਰੇਬਲ ਹੈ, ਉਹਨਾਂ ਨੂੰ ਕਲਿੱਕ ਕਰਦਾ ਹੈ, ਯੂਜ਼ਰ ਫਰੈਂਡਲੀ ਹੈ ਔਰ ਉਹ ਚਲਦੀਆਂ ਚਲੀਆਂ ਜਾਂਦੀਆਂ। ਉਹ ਆਰਾਮ ਦੇ ਨਾਲ ਇਹਦੇ ਵਿੱਚ ਚੱਲਦਾ ਰਹਿੰਦਾ ਹੈ। ਅਸੀਂ ਇੱਕ ਦਿਨ ਪਹਿਲੇ ਉਹਨੂੰ ਦੱਸਦੇ ਹਾਂ ਕਿ ਕੱਲ੍ਹ ਇਹ ਕਰਨਾ ਹੈ, ਇਹ ਤੇਰਾ ਹੋਮਵਰਕ ਹੈ, ਇਹ ਤੇਰੀ ਅਸਾਈਨਮੈਂਟਸ ਹੈ। ਬੱਚਾ ਅਸਾਈਨਮੈਂਟਸ ਤੱਕ ਕਰ ਰਿਹਾ ਹੈ। ਔਰ ਬੱਚੇ ਨੂੰ ਕਈ ਦਫਾ ਲਾਸਟ ਤੇ ਮੇਰੀ ਕਲਾਸ ਗ੍ਰਾਮਰ ਦੇ ਉੱਪਰ ਬੜੀ ਅੱਛੀ ਗਈ। ਬੱਚਿਆਂ ਨੇ ਕਿਹਾ ਕਿ ਮੈਮ ਅਸੀਂ ਸਟਰਕਚਰ ਬਣਾ ਰਹੇ ਹਾਂ, ਸੈਂਟੈਂਸ ਸਟਰਕਚਰ 'ਚ ਗ੍ਰਾਮਰ ਦੀ ਇਹ ਡਿਫਿਕਲਟੀਜ਼ ਆ ਰਹੀ ਹੈ, ਰੀਡਿੰਗ ਦੇ ਹੋਮੋਫੋਨਸ ਲੈ ਰਹੀਆਂ। ਇਹ ਸਭ ਚੀਜ਼ਾਂ ਕਈ ਵਾਰ ਕਲਾਸ ਦੇ ਵਿੱਚ ਬੱਚੇ ਨੂੰ ਨਹੀਂ ਸਮਝ ਆਉਂਦੀਆਂ। ਕਲਾਸ ਦੇ ਵਿੱਚ ਕੀ ਹੁੰਦਾ, ਮੈਂ ਬੋਲਿਆ, ਉਹ ਚਲਾ ਗਿਆ, ਲੈਕਚਰ ਖਤਮ ਹੋ ਗਿਆ। ਇਹਦੇ ਵਿੱਚ ਉਹ ਲੈਕਚਰ ਵਾਰ-ਵਾਰ ਸੁਣ ਸਕਦਾ ਹੈ। ਇਟ ਇਜ਼ ਗੁੱਡ ਫॉर ਐਵਰੀ ਸਟੂਡੈਂਟ। ਬੱਚੇ ਦੀ ਵੋਕੈਬਲਰੀ ਦੀ ਗੱਲ ਕਰੀ ਤਾਂ ਸਭ ਤੋਂ ਜ਼ਿਆਦਾ ਸਮੱਸਿਆ ਤੇ ਜਾਂਦੀ, ਉਹਦੇ ਤੇ ਤੁਸੀਂ ਕਿੰਨਾ ਕੁ ਇਹਦੇ ਤੇ ਜ਼ੋਰ ਦਿੱਤਾ ਤਾਂ ਕਿ ਬੱਚਾ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਵੋਕੈਬ ਯੂਜ਼ ਕਰ ਸਕੇ ਤੇ ਉਹ ਚੰਗੇ ਬੈਂਡ ਲੈ ਕੇ ਪਾਸ ਹੋ ਸਕੇ? ਸਰ ਵੋਕੈਬਲਰੀ ਮੈਂ ਹਰ ਰਾਈਟਿੰਗ ਦੇ ਪਿੱਛੇ ਰਿਲੇਟਡ ਵੋਕੈਬਲਰੀ ਵਰਡਸ ਦਿੱਤੇ ਹੈ। ਫਿਰ ਵੋਕੈਬਲਰੀ ਐਕਸਟਰਾ ਵੀ ਹੈ। ਜਦੋਂ ਬੱਚੇ ਕੋਲ ਰੀਡਿੰਗ ਦੀਆਂ PDFs ਆਉਣੀਆਂ, ਹਰ ਰੀਡਿੰਗ ਦੇ ਪਿੱਛੇ ਰੀਡਿੰਗ ਦੇ ਡਿਫਿਕਲਟ ਵਰਡਸ ਦੀਆਂ ਵੋਕੈਬਲਰੀ। ਇਹ ਕਲਾਸ 'ਚ ਸੰਭਵ ਸੀਗਾ ਕਿ ਨਹੀਂ ਕਿ ਇਹਦੇ 'ਚ ਸੰਭਵ ਹੋ ਸਕੇ? ਸਰ ਕਲਾਸਿਸ ਦੇ ਵਿੱਚ ਵੀ ਬਿਲਕੁਲ ਸੰਭਵ ਹੈਗਾ, ਲੇਕਿਨ ਕਲਾਸਿਸ ਦੇ ਵਿੱਚ ਤੁਸੀਂ ਦੇਖੋ ਨਾ, ਅੱਜ ਕੱਲ੍ਹ ਜਿਹੜਾ ਮਾਹੌਲ ਹੈ ਉਹ ਕਲਾਸਿਸ ਜੋਗਾ ਨਹੀਂ ਹੈ। ਮੈਂ ਤਾਂ ਇਹ ਕੋਚਿੰਗ ਉਸ ਤਰ੍ਹਾਂ ਹੀ ਡਿਜ਼ਾਈਨ ਕੀਤੀ ਹੈ ਜਿਸ ਤਰ੍ਹਾਂ ਮੈਂ ਕਲਾਸ ਲੈਂਦੀ ਹਾਂ। ਮੈਂ ਕਲਾਸ ਔਰ ਕੋਚਿੰਗ ਦੇ ਵਿੱਚ ਕੋਈ ਫ਼ਰਕ ਨਹੀਂ ਸਮਝਿਆ। ਹੁਣ ਅਸੀਂ ਚਾਹਾਂਗੇ ਕਿ ਜਿਹੜੀ ਹੈ ਇੱਕ ਬਹੁਤ ਅੱਛੀ ਚੀਜ਼ ਤੁਸੀਂ ਤਿਆਰ ਕੀਤੀ ਹੈ, ਇਹ ਕਿਸ ਤਰ੍ਹਾਂ ਮਿਲ ਸਕਦੀ ਹੈ, ਕਿਹੜੀ ਐਪ 'ਤੇ ਮਿਲੇਗੀ ਤੇ ਤੁਸੀਂ ਇਹਦੇ 'ਤੇ ਕਿਸ ਤਰ੍ਹਾਂ ਜਿਹੜਾ ਹੈਗਾ ਬੱਚਿਆਂ ਨੂੰ ਪੜ੍ਹਾ ਸਕੋਗੇ? ਸਰ ਇਹਦੇ ਵਿੱਚ ਇੱਕ ਲਿੰਕ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ, ਨਾਲ ਇੱਕ ਫ਼ੋਨ ਨੰਬਰ ਹੈ, ਤੁਸੀਂ ਉਹਦੇ 'ਤੇ ਕਲਿੱਕ ਕਰਕੇ ਤੇ ਆਰਾਮ ਦੇ ਨਾਲ ਇਨਫੋਰਮੇਸ਼ਨ ਲੈ ਸਕਦੇ ਹੋ। ਇਟ ਇਜ਼ ਨਾਟ ਡਿਫਿਕਲਟ ਟੂ ਬਾਏ। ਮੇਰਾ ਹੋਰ ਸਵਾਲ ਹੈ ਕਿ 2550 ਰੁਪਏ ਕੀਮਤ ਰੱਖੀ ਗਈ। ਅਕਸਰ ਅਸੀਂ ਦੇਖਦੇ ਹਾਂ ਮਾਰਕੀਟ 'ਚ ਬਹੁਤ ਜ਼ਿਆਦਾ ਪੈਸਾ ਜਿਹੜਾ ਹੈ IELTS ਦੀ ਕੋਚਿੰਗ ਦੇ ਨਾਮ 'ਤੇ ਲਿੱਤਾ ਜਾ ਰਿਹਾ ਹੈ। ਤੁਸੀਂ ਇਹਨਾਂ ਘੱਟ ਰੇਟ ਕਿਉਂ ਰੱਖਿਆ? ਸਰ ਮੈਨੂੰ ਇਹਦੀ ਕਾਸਟ ਘੱਟ ਪਈ, ਇਸ ਲਈ ਮੈਂ ਘੱਟ ਰੱਖਿਆ। ਟੈਕਨੋਲੋਜੀ ਦੇ ਨਾਲ ਜਿਸ ਤਰ੍ਹਾਂ ਦਾ ਰੇਟ ਪਿਆ ਮੈਂ ਉਸ ਤਰ੍ਹਾਂ ਦਾ ਰੱਖਤਾ। ਮੈਂ ਦਿਮਾਗ ਦੇ ਵਿੱਚ ਕੋਈ ਵੀ ਪ੍ਰੋਫਿਟ ਲੈਣ ਦਾ ਕੋਈ ਸਿਸਟਮ ਨਹੀਂ ਸਮਝਿਆ ਇਹਦੇ ਵਿੱਚ। ਅਸੀਂ ਹੋਰ ਕੁਝ ਚੀਜ਼ਾਂ ਜਾਣਨਾ ਚਾਹਾਂਗੇ ਕਿ ਜਿਸ ਤਰੀਕੇ ਨਾਲ ਤੁਸੀਂ ਇਹ ਲਾਈਵ ਕੋਚਿੰਗ ਸ਼ੁਰੂ ਕੀਤੀ ਹੈ, ਬੱਚਿਆਂ ਦਾ ਜਿਹੜਾ ਹੈਗਾ ਇਹਦੇ ਨਾਲ ਮੈਂਟਲ ਸਟ੍ਰੈਸ ਵੀ ਕਰੇ, ਕਿਉਂਕਿ ਬੱਚਿਆਂ ਨੂੰ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ ਹੈ। ਉਹਦੇ ਨਾਲ ਬੱਚੇ ਕਿੰਨੀ ਕੁ ਦੇਰ ਵਾਸਤੇ ਪੜ੍ਹ ਸਕਦੇ ਨੇ ਤੇ ਕਿਹੜਾ ਟਾਈਮ ਉਹਨਾਂ ਨੂੰ ਸੂਟ ਕਰੇ? ਸਰ ਇਹਦੇ ਵਿੱਚ ਆਉਣ ਜਾਣ ਦੀ ਦਿੱਕਤ ਤੇ ਚਲੋ ਅੱਜ ਦਾ ਮਾਹੌਲ ਹੈ, ਹੁੰਦੀ ਪਈ ਹੈ, ਬਟ ਇਹਦੇ ਵਿੱਚ ਬੱਚਾ ਸਵੇਰ ਤੋਂ ਲੈ ਕੇ ਰਾਤ ਤੱਕ, ਦਿਨ 'ਚ ਪਰਮਾਤਮਾ ਨੇ 24 ਘੰਟੇ ਬਣਾਏ ਹੈ। ਅਗਰ ਬੱਚਾ ਚਾਹੇ ਤਾਂ 28 ਘੰਟੇ ਪੜ੍ਹ ਸਕਦਾ ਹੈ, ਕਿਉਂਕਿ ਕੋਰਸ ਉਹਦੇ ਕੋਲ ਹਰ ਵਕਤ ਅਵੇਲੇਬਲ ਹੈ। ਹੁਣ WhatsApp ਚਲਾਉਣ ਦਾ ਉਹਦੇ ਕੋਲ ਕੋਈ ਟਾਈਮ ਤੇ ਨਹੀਂ ਹੈ, ਉਹ ਜਿੰਨੇ ਘੰਟੇ ਮਰਜ਼ੀ ਚਲਾਏ। ਇਹ ਕੋਰਸ ਵੀ ਉਹਦੇ ਕੋਲ ਉਸ ਤਰ੍ਹਾਂ ਹੀ ਹੈ, ਜਿੰਨੀ ਦੇਰ ਉਹਨੂੰ ਲੱਗਦਾ ਹੈ ਕਿ ਮੈਨੂੰ ਨਹੀਂ ਸਮਝ ਆ ਰਿਹਾ, ਮੈਂ ਚਲਾਈ ਜਾਵਾਂ, ਮੈਂ ਸਮਝੀ ਜਾਵਾਂ। ਇੱਕ ਲੈਕਚਰ ਮੈਨੂੰ ਨਹੀਂ ਸਮਝ ਆਇਆ, ਮੈਂ ਲੈਕਚਰ ਦੁਬਾਰਾ ਸੁਣਾ। ਲਾਈਵ ਕੋਚਿੰਗ ਦਾ ਮਕਸਦ ਹੀ ਹੈ ਕਿ ਮੈਂ ਉਹਨਾਂ ਦੇ ਉਸ ਸਟੱਡੀ ਮਟੀਰੀਅਲ ਦੇ ਵਿੱਚ ਆਪਣੀਆਂ ਰਿਕਾਰਡਿੰਗਸ ਤੁਹਾਨੂੰ ਦਿੱਤੀਆਂ ਕਿ ਤੁਸੀਂ ਧਿਆਨ ਨਾਲ ਸੁਣੋ, ਫਿਰ ਉਸ ਤੋਂ ਬਾਅਦ ਮੇਰੀ ਲਾਈਵ ਕਲਾਸ ਅਟੈਂਡ ਕਰੋ। ਅਗਰ ਕਿਤੇ ਕੋਈ ਤੁਹਾਨੂੰ ਲੱਗਦਾ ਹੈ ਕਿ ਪ੍ਰੋਬਲਮ ਹੈ ਤੇ ਤੁਸੀਂ ਆਪਣੀਆਂ ਡਿਫਿਕਲਟੀਜ਼ ਲਿਖੋ, ਉਹ ਸੌਟ ਆਊਟ ਹੋ ਜਾਣਗੀਆਂ। ਕਿੰਨੀ ਵੀਡੀਓਜ਼ ਤੁਸੀਂ ਜਿਹੜੀਆਂ ਦਿੱਤੀਆਂ ਨੇ? ਸਰ ਇਹਦੇ ਵਿੱਚ 450 ਤੋਂ ਉੱਪਰ ਵੀਡੀਓਜ਼ ਹੈਗੀਆਂ। 450 ਤੋਂ ਉੱਪਰ ਵੀਡੀਓਜ਼ ਹੈ, ਹਰ ਮੋਡਿਊਲ ਦੇ ਨਾਲ ਰਿਲੇਟਡ। ਔਰ ਇੱਕ ਵੀਡੀਓ ਦੇ ਵਿੱਚ ਇੱਕ ਚੀਜ਼ ਨੂੰ ਇੰਨੀ ਡਿਟੇਲਸ 'ਚ ਐਕਸਪਲੇਨ ਕੀਤਾ ਹੈ ਕਿ ਬੱਚੇ ਨੂੰ ਮੇਰੇ ਹਿਸਾਬ ਨਾਲ ਪ੍ਰੋਬਲਮ ਨਹੀਂ ਆ ਸਕਦੀ। ਉਹਦੇ ਹਰ ਡਾਊਟਸ, ਹਰ ਚੀਜ਼ ਦਿਮਾਗ 'ਚ ਰੱਖ ਕੇ ਕੀਤੀ ਹੈ। ਔਰ ਮੈਂ ਇਹਦੇ ਵਿੱਚ ਆਪਣਾ ਮੈਕਸਿਮਮ ਐਕਸਪੀਰੀਅੰਸ ਯੂਜ਼ ਕੀਤਾ ਹੈ। ਜਦੋਂ ਮੈਂ ਕਲਾਸ 'ਚ ਪੜ੍ਹਾਉਂਦੀ ਹਾਂ, ਜੋ ਮੈਨੂੰ ਡਿਫਿਕਲਟੀਜ਼ ਲੱਗਦਾ ਹੈ ਕਿ ਬੱਚਾ ਇਹ ਪ੍ਰੋਬਲਮਸ ਫੇਸ ਕਰਦਾ ਪਿਆ ਹੈ, ਉਹੀ ਪ੍ਰੋਬਲਮਸ ਮੈਂ ਇਹਦੇ ਵਿੱਚ ਡਿਸਕਸ ਕੀਤੀਆਂ ਹੈ। ਜਿਹੜੀ ਮੈਂ ਇੱਕ ਹੋਰ ਸਵਾਲ ਲੈਣਾ ਚਾਹਾਂਗਾ ਕਿ ਜਿਹੜੀ ਤੁਸੀਂ ਦੱਸਿਆ ਕਿ 450 ਵੀਡੀਓਜ਼ ਨੇ, ਇਹ ਕਾਹਦੀਆਂ ਵੀਡੀਓਜ਼ ਹੈਗੀਆਂ ਜਿਹਦੇ ਨਾਲ ਕਿ ਬੱਚਾ ਆਰਾਮ ਨਾਲ ਜਿਹੜਾ ਹੈ IELTS ਕਲੀਅਰ ਕਰ ਸਕਦਾ? ਸਰ ਇਹ ਵੀਡੀਓਜ਼ ਹੈਗੀਆਂ ਰਿਲੇਟਡ ਉਹਦੇ ਮੋਡਿਊਲਸ, ਰੀਡਿੰਗ, ਰਾਈਟਿੰਗ, ਲਿਸਨਿੰਗ ਐਂਡ ਸਪੀਕਿੰਗ। ਪਲੱਸ ਇਹਦੇ ਵਿੱਚ ਮੈਂ ਸਟੱਡੀ ਮਟੀਰੀਅਲ ਤੁਹਾਨੂੰ ਦਿੱਤਾ ਹੈ, ਇਨਫ ਟੈਸਟ ਪ੍ਰੈਕਟਿਸਿਸ ਹੈ, ਲਿਸਨਿੰਗਸ ਬਹੁਤ ਜ਼ਿਆਦਾ ਹੈ ਔਰ ਰੀਡਿੰਗਸ ਤੇ ਬਹੁਤ ਜ਼ਿਆਦਾ ਪਾਈਆਂ ਮੈਂ ਕਿ ਰੀਡਿੰਗ ਮੈਂ ਵੀ ਕਰਾਉਣੀ ਹੈ ਤੁਹਾਨੂੰ ਲਾਈਵ ਲੈਕਚਰਸ ਦੇ ਵਿੱਚ, ਔਰ ਤੁਸੀਂ ਖੁਦ ਵੀ ਕਰਨੀ ਹੈ। ਫਿਰ ਉਹ ਰੀਡਿੰਗਸ ਦੇ ਵਿੱਚ ਅਨਾਲਿਸਿਸ ਹੋਣਗੇ ਜਿਸ ਤਰ੍ਹਾਂ ਕਲਾਸ 'ਚ ਹੁੰਦੇ ਹੈ। ਤੁਸੀਂ ਆਪਣੀਆਂ ਡਿਫਿਕਲਟੀਜ਼ ਪੁੱਛੋਗੇ ਔਰ ਮੈਂ ਉਹਨੂੰ ਕਲੀਅਰ ਕਰਾਂਗੀ। ਮੈਮ ਅਸੀਂ ਚਾਹਾਂਗੇ ਕਿ ਲਾਈਵ ਕੋਚਿੰਗ ਜਿਹੜੀ ਤੁਸੀਂ ਸ਼ੁਰੂ ਕੀਤੀ ਉਹਦਾ ਥੋੜ੍ਹਾ ਤੁਹਾਨੂੰ ਦੱਸੋ ਵਿਸਤਾਰ ਦੇ ਨਾਲ ਕਿ ਲਾਈਵ ਕੋਚਿੰਗ 'ਚ ਕੀ ਖਾਸ ਹੋਏਗਾ ਜਿਹਦੇ ਨਾਲ ਕਿ ਬੱਚਾ ਜਿਹੜਾ ਹੈਗਾ ਈਜ਼ੀਲੀ ਇਹਨੂੰ ਸਮਝ ਸਕੇਗਾ ਤੇ ਆਪਣੇ ਭਵਿੱਖ ਨੂੰ ਉਜਾਗਰ ਕਰਨ ਵਾਸਤੇ ਉਹਦੇ ਵਾਸਤੇ ਕਾਫੀ ਕਾਮਯਾਬ ਸਿੱਧ ਹੋਏਗਾ? ਸਰ ਬੱਚਾ ਇਹਦੇ ਨਾਲ ਆਪਣਾ ਟਾਈਮ ਬਿਲਕੁਲ ਵੇਸਟ ਨਹੀਂ ਕਰੇਗਾ। ਬੱਚਾ ਆਪਣਾ ਘਰ ਬੈਠ ਕੇ ਆਰਾਮ ਨਾਲ ਪੜ੍ਹ ਸਕਦਾ। ਇਹਦੀ ਕਾਸਟ ਬੜੀ ਰੀਜ਼ਨੇਬਲ ਹੈ। ਪੇਰੈਂਟਸ ਨੂੰ ਵੀ ਰਿਅਲਾਈਜ਼ ਹੋ ਜਾਏਗਾ ਕਿ ਬੱਚਾ ਮੇਰਾ ਕੰਮ ਕਰ ਰਿਹਾ ਹੈ
ਔਰ ਉਹ ਆਰਾਮ ਨਾਲ ਪ੍ਰੈਕਟਿਸਿਸ ਕਰੇਗਾ। ਉਹਦੇ ਕੋਲ ਸਟੱਡੀ ਮਟੀਰੀਅਲ ਹੀ ਬਹੁਤ ਹੈ। ਸਟੱਡੀ ਮਟੀਰੀਅਲ ਖਾਲੀ ਮੈਂ ਪੀਡੀਐਫਸ ਨਹੀਂ ਪਾਈਆਂ, ਸਟੱਡੀ ਮਟੀਰੀਅਲ ਦੇ ਵਿੱਚ ਮੇਰੀ ਵੀਡੀਓਜ਼ ਹੈ, ਮੇਰੇ ਆਡੀਓਜ਼ ਹੈ, ਮੇਰੇ ਲੈਕਚਰਸ ਹੈ। ਇੱਕ ਇੱਕ ਚੀਜ਼ ਨੂੰ ਅੰਡਰਲਾਈਨ ਕਰਕੇ ਮੈਂ ਸਮਝਾਇਆ ਉਹਨਾਂ ਨੂੰ। ਔਰ ਜਦੋਂ ਬੱਚਾ ਸਾਹਮਣੇ ਸਕਰੀਨ ਤੇ ਦੇਖਦਾ ਹੈ ਔਰ ਮੇਰੀ ਆਵਾਜ਼ ਸੁਣਦਾ ਹੈ, ਉਹਦੀ ਅੰਡਰਸਟੈਂਡਿੰਗ ਜ਼ਿਆਦਾ ਹੋ ਜਾਂਦੀ ਹੈ। ਉਹਨੂੰ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਮੈਂ ਕਲਾਸ 'ਚ ਬੈਠਾ ਹਾਂ। ਅੱਜ ਹੁਣ ਤੁਸੀਂ ਦੇਖੋ, ਅਸੀਂ WhatsApp 'ਚ ਜਦੋਂ ਆਪਣੇ ਫਰੈਂਡਸ ਦੇ ਨਾਲ ਗੱਲਾਂ ਕਰਦੇ ਹਾਂ, ਇੱਕ ਫਰੈਂਡ ਜੋਕ ਭੇਜਦਾ, ਅਸੀਂ ਕਿਸ ਤਰ੍ਹਾਂ ਸਮਾਈਲੀ ਭੇਜਦੇ ਹਾਂ। ਇਹਦਾ ਮਤਲਬ ਵੀ ਆਰ ਪਾਰਟਿਸਿਪੇਟਿੰਗ ਇਨ ਦ ਸਿਮਿਲਰ ਮੈਨਰ। ਸਟੂਡੈਂਟ ਇਜ਼ ਪਾਰਟਿਸਿਪੇਟਿੰਗ ਵਿਦ ਅਸ, ਹੀ ਇਜ਼ ਪਾਰਟਿਸਿਪੇਟਿੰਗ, ਔਰ ਉਹਨੂੰ ਲੱਗਦਾ ਹੈ ਕਿ ਆਈ ਐਮ ਅ ਪਾਰਟ ਆਫ ਦਿਸ ਲਾਈਫ ਕੋਚਿੰਗ। ਲਾਈਵ ਕੋਚਿੰਗ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ, ਪਹਿਲੀ ਵਾਰ ਅਸੀਂ ਵੇਖਣ ਨੂੰ ਮਿਲਿਆ ਕਿ ਆਇਲਸ ਦੀ ਲਾਈਵ ਕੋਚਿੰਗ ਹੋਈ ਹੈ। ਔਰ ਇਹ ਲਾਈਵ ਕੋਚਿੰਗ ਜਿਹੜੀ ਹੈ, ਕਿੰਨਾ ਸਮਾਂ ਹੋਏਗਾ ਜਿਹੜੀ ਤੁਸੀਂ ਲਾਈਵ ਕਲਾਸ ਲਵੋਗੇ? ਸਰ ਇਹ ਕਲਾਸ ਮੇਰੀ ਐਕੈਡਮਿਕ ਦੀ 4 ਵਜੇ ਸ਼ੁਰੂ ਹੁੰਦੀ ਹੈ। ਇਹ ਉਦੋਂ ਤੱਕ ਚੱਲਦੀ ਹੈ ਜਦ ਤੱਕ ਡਿਫਿਕਲਟੀਜ਼ ਖ਼ਤਮ ਨਾ ਹੋ ਜਾਣ। 4:30 ਵੀ ਵੱਜ ਜਾਂਦੇ ਹੈ, ਸੌਰੀ 5:30 ਵੀ ਵੱਜ ਜਾਂਦੇ ਹੈ, 6 ਵੀ ਵੱਜ ਜਾਂਦੇ ਹੈ, ਕਈ ਦਫਾ 5 ਵਜੇ ਵੀ ਖ਼ਤਮ ਹੋ ਜਾਂਦੀ ਹੈ। ਡਿਪੈਂਡ ਕਰਦਾ ਹੈ ਕਿ ਇਹ ਬੱਚੇ ਦੀ ਡਿਫਿਕਲਟੀਜ਼ ਕਿੰਨੀਆਂ ਹੈ। ਲੇਕਿਨ ਇੰਨਾ ਜ਼ਰੂਰ ਹੈ ਕਿ 4 ਵਜੇ ਸ਼ੁਰੂ ਜ਼ਰੂਰ ਹੋ ਜਾਂਦੀ ਹੈ ਔਰ 5 ਵਜੇ ਤੱਕ ਤੇ ਚਲਦੀ ਹੈ। ਇੱਕ ਸਵਾਲ ਮੈਂ ਹੋਰ ਲਾਵਾਂਗਾ ਬੱਚਿਆਂ ਵੱਲੋਂ, ਕਿਉਂਕਿ ਬੱਚਿਆਂ ਦੀ ਡਿਫਿਕਲਟੀਜ਼ ਦਾ ਕੰਮ ਹੈ, ਕਿਉਂਕਿ ਬੱਚਿਆਂ ਨੂੰ ਜਿਹੜੀ ਮੁਸ਼ਕਲਾਂ ਪੇਸ਼ ਆਉਂਦੀਆਂ, ਅਕਸਰ ਕੋਈ ਚੀਜ਼ ਸਮਝ ਨਹੀਂ ਆਉਂਦੀ, ਉਹ ਫਿਰ ਤੁਹਾਨੂੰ ਕਿਸ ਤਰੀਕੇ ਦੇ ਨਾਲ ਸਵਾਲ ਕਰ ਸਕਣਗੇ? ਕਿਉਂਕਿ ਕਲਾਸ ਦੇ ਵਿੱਚ ਤੇ ਯੈਸ ਮੈਮ ਕਰਕੇ ਸਵਾਲ ਕੀਤਾ ਜਾ ਸਕਦਾ ਹੈ, ਲੇਕਿਨ ਇੱਥੇ ਕਿਸ ਤਰ੍ਹਾਂ ਹੋਏਗਾ? ਸਰ ਇਹਦੇ ਵਿੱਚ ਤਾਂ ਸਿੰਪਲ ਬਹੁਤ ਈਜ਼ੀ ਤਰੀਕਾ ਹੈ। ਇੱਕ ਸਾਈਡ ਤੇ ਦੇਖੋ ਕੰਪਿਊਟਰ ਹੈ ਜਾਂ ਤੁਹਾਡਾ ਫੋਨ ਹੈ, 2 ਪਾਰਟਸ 'ਚ ਡਿਵਾਈਡਡ ਹੈ। ਇੱਕ ਸਾਈਡ ਤੇ ਸਕਰੀਨ ਤੇ ਮੈਂ ਬੋਲ ਰਹੀ ਹਾਂ ਜਾਂ ਮੇਰੀ ਫੈਕਲਟੀ ਬੋਲ ਰਹੀ ਹੈ, ਦੂਸਰੀ ਸਾਈਡ ਤੇ ਬੱਚੇ ਟਾਈਪ ਕਰੀ ਜਾਂਦੇ ਹੈ ਕਿ ਆਈ ਐਮ ਹੈਵਿੰਗ ਪ੍ਰੋਬਲਮ ਇਨ ਰੀਡਿੰਗ, ਮੇਰੇ ਮਲਟੀਪਲ ਚੋਇਸ ਗਲਤ ਹੋ ਰਿਹਾ ਹੈ ਮੈਮ, ਮੇਰੇ ਹੈਡਿੰਗਸ ਗਲਤ ਹੋ ਰਹੇ ਹੈ। ਫਿਰ ਮੈਂ ਉਹ ਇੱਕ ਡਿਫਿਕਲਟੀ ਪਕੜ ਕੇ ਉਹਨੂੰ ਐਕਸਪਲੇਨ ਕਰਦੀ ਰਹਿਣਾ ਹੈ। ਔਰ ਇੱਕ ਚੀਜ਼ ਤੁਹਾਨੂੰ ਦੱਸਾਂ ਕਿ ਬੱਚਿਆਂ ਦੀਆਂ ਡਿਫਿਕਲਟੀਜ਼ ਕਾਫੀ ਹੱਦ ਤੱਕ ਕਾਮਨ ਹੁੰਦੀਆਂ। ਅਗਰ ਇੱਕ ਬੱਚੇ ਨੂੰ ਹੈਡਿੰਗਸ ਦੀ ਪ੍ਰੋਬਲਮ ਹੈ ਤੇ ਉਹਦੇ ਨਾਲ ਕਲਾਸ 'ਚ ਬੈਠੇ 4 ਬੱਚਿਆਂ ਨੂੰ ਵੀ ਉਹੀ ਪ੍ਰੋਬਲਮ ਹੈ। ਅਗਰ ਨਹੀਂ ਤੇ ਉਹ ਅਗਰ ਮੇਰੀ ਸੋਲਿਊਸ਼ਨ ਸੁਣ ਲੈਣਗੇ ਤਾਂ ਉਹਨਾਂ ਨੂੰ ਨੁਕਸਾਨ ਨਹੀਂ ਹੋਏਗਾ। ਬੱਚਾ ਬੜੇ ਆਰਾਮ ਨਾਲ ਪੁੱਛ ਜਾਂਦਾ ਹੈ, ਉਹ ਆਪਣੇ ਟਾਈਪ ਕਰੀ ਜਾਂਦਾ ਆਪਣੀ ਡਿਫਿਕਲਟੀਜ਼ ਔਰ ਮੈਂ ਉਹਦਾ ਆਨਸਰ ਦੇਈ ਜਾਂਦੀ ਹਾਂ। ਇਟ ਇਜ਼ ਨਾਟ ਡਿਫਿਕਲਟ। ਉਹਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਰੂਬਰੂ ਆਪਾਂ ਪੜ੍ਹਦੇ ਪਏ ਹਾਂ। ਸ਼ੁਕਰੀਆ ਜੀ। ਤੋ ਇਹ ਅਸੀਂ ਤੁਹਾਨੂੰ ਦੱਸਿਆ ਹੈ ਕਿ ਪਹਿਲੀ ਵਾਰ ਜਿਹੜਾ ਹੈ ਹਿੰਦੁਸਤਾਨ ਦੇ ਵਿੱਚ ਆਇਲਸ ਦੀ ਲਾਈਵ ਕੋਚਿੰਗ ਸ਼ੁਰੂ ਹੋਈ ਹੈ, ਔਰ ਮਹਿਜ 2550 ਰੁਪਏ ਕਰਕੇ ਸਿਰਫ ਤੁਸੀਂ 2550 ਰੁਪਏ ਦੇਣੇ ਹੈ ਤੇ 1 ਸਾਲ ਵਾਸਤੇ ਤੁਸੀਂ ਇਸ ਕੋਚਿੰਗ ਨੂੰ ਲੈ ਸਕਦੇ ਹੋ। ਔਰ ਇਹਦੇ ਵਿੱਚ ਕਈ ਤਰ੍ਹਾਂ ਦੀ ਕਲਾਸਿਸ ਹੋਣਗੀਆਂ, ਕਈ ਤਰ੍ਹਾਂ ਦੇ ਮਟੀਰੀਅਲਸ ਦਿੱਤੇ ਗਏ ਨੇ, ਜਿਹਦੇ ਨਾਲ ਕਿ ਉਹ ਬੱਚੇ ਜਿਹੜੇ ਆਇਲਸ ਦੇ ਨਾਂ ਦੇ ਉੱਤੇ ਧੱਕੇ ਖਾ ਰਹੇ ਨੇ, ਉਹ ਹੁਣ ਆਪਣੇ ਹੀ ਮੋਬਾਈਲ ਫੋਨ ਦੇ ਵਿੱਚ ਇਸ ਚੀਜ਼ ਨੂੰ ਲੈ ਸਕਦੇ ਨੇ। ਉਹਨਾਂ ਨੂੰ ਲਿੰਕ ਮਿਲੇਗਾ, ਲਿੰਕ ਤੇ ਪਲੇ ਕਰਨਗੇ ਤੇ ਉਸ ਤੋਂ ਬਾਅਦ ਆਇਲਸ ਦਾ ਉਹ ਕੋਚਿੰਗ ਲੈ ਕੇ ਆਪਣਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਨੇ। ਕੈਮਰਾਮੈਨ ਅਕਸ਼ੇ ਦੇ ਨਾਲ ਸੁਮਿਤ ਖੰਨਾ, ਜਗਬਾਣੀ TV, ਅੰਮ੍ਰਿਤਸਰ।